अस्सलाम वालेकुम जी। आज हम कसूर रोड पे दीपालपुर रोड पे अपने फार्म के पास बारबेक्यू खाने आए हैं। आपको दिखाते हैं। सुबह आपको दिखाएंगे अपने एक दोस्त का डेयरी फार्म, कैसे वो अपनी भैंसें गायें उसने रखी हुई हैं, वो दिखाएंगे। अभी बारबेक्यू के लिए खाने के लिए आए हैं सारे यहाँ पे। ये विकास बारबेक्यू है दीपालपुर रोड पे। ये चौधरी बपन साहब है, नहर किनारे बैठे बारबेक्यू खा रहे हैं। हाँ जी बपन। जी सर। ओके। फार्मर साहब। फार्मर। दिहाड़ी के 300-400 बात होना रे। ਉਹ ਕਹਿੰਦਾ ਕਿ ਉਹਨੇ ਫੋਨ ਇੰਗਲੈਂਡ ਦਾ ਬੰਦਾ ਉਹ ਅਜਲਾਨ ਨਾ ਆਇਆ ਭਾਵੇਂ ਦੇਖੇ ਹੈ। ਉਹ ਕਵੇ कि खुरम साहब फार्मिंग एक साइड पे यार, शौक मुझे बड़ा है, ये आपकी उंगलियों को क्या है? और मेरे से इनमें से भी ना सारी फार्मिंग निकल गई। मैं की जवाब दिया वो की कीता बपन चुआई बड़ी की मजा 300-400 मੱਝ ਸੀ ਸਾਡੇ ਕੋਲ, ਐਡੇ ਵੱਡੇ ਫਾਰਮਰ ਸਾਂ ਸੀ। ਬੜੀ ਚੁਆਈ ਕੀਤੀ ਹੈ, ਇਹ ਚੁਆਈ ਦੀ ਵਜ੍ਹਾ ਨਾਲ ਐਵੇਂ ਹੋ ਜਾਂਦਾ। ਕੀ ਹੋਇਆ? ਚੋ ਕੇ ਮੱਝਾਂ ਨਾਲ ਕਿਹਾ ਵੀ ਬੰਦਾ ਦੇ ਮੱਝਾਂ ਚੋ ਕੇ ਇੱਥੋਂ ਹੱਥ ਹੀ ਨਹੀਂ ਹੁੰਦੇ, ਉਹ ਇੱਥੇ ਰਹਿੰਦੇ। ਅੱਛਾ, ਐਡੀ ਪ੍ਰੈਕਟਿਸ ਹੋ ਗਈ, ਐਡੀ ਆਦਤ ਹੋ ਗਈ ਹੱਥ ਦੀ। ਆਮਨ ਜਾਮਨ ਦਾ ਖਰਚਾ ਅਸੀਂ ਕਿਆ ਕਰਾਂਗੇ? ਇਹ ਢਾਬਾ ਹੀ ਚੁੱਕ ਕੇ ਸਾਡੇ ਫਾਰਮ ਤੇ ਲੈ ਨਹੀਂ ਯਾਰ, ਉੱਤੇ ਵੀ ਤਈਏ ਨਾਰ ਹੈ ਨਾ। ਇਹ ਨਾਰ ਤੇ ਲਾਓ ਉੱਤੇ ਆਹ ਤੇ ਨਾਰ ਵਗਦੀ ਰਹਿੰਦੀ, ਇਹਦੇ ਤਾਂ ਪਲੇਟਾਂ ਹੀ ਉੱਤੇ ਟੂਬ ਤੇ ਰੱਖ ਕੇ ਤੋੜ ਦਿੰਦਾ। ਓਏ ਇਹ ਵਲੌਗ ਕਿੰਨੀ ਦੇਰ ਦਾ ਲਾਣਾ ਚਾਹੀਦਾ ਹੈ? ਕਿੰਨੀ ਦੇਰ ਦਾ ਵਲੌਗ ਲਾਣਾ ਚਾਹੀਦਾ ਹੈ? ਇੰਨਾ ਕੁ ਲੰਮਾ ਲਾਓ ਲੋਕ ਰੋਵਣ। ਕਿਉਂ? ਖੁਰਮ ਸਾਹਿਬ ਗੱਲ ਕੀ ਹੈ ਕੈਮਰੇ ਕੇ? ਆ ਬੱਪਰ ਕੈਮਰਾ ਚਲਾਇਆ, कैमरा चलाया। नहीं हम आ गए हैं अमर भाई के फार्म पे। ये अमर भाई हैं, ये इनका फार्म है, आपको दिखाते हैं। अमर भाई आ जाएं अपना फार्म। ये है बच्ची कितनी देर दी है? ਇਹ ਸਰ ਹੋ ਗਏ ਨੇ 4 ਦਿਨਾਂ ਦੇ ਜੀ। ये कितनी है? ਇਹ ਹੋ ਸਕਦਾ ਨਹੀਂ। ये ना, ये आपको हवेली दिखाते हैं इनकी। और मेडिसिन वगैरह उधर पई हैं, दवाई वगैरह उधर पई सारी। ये टोका लगा हुआ जी। अमर भैया आजकल की पा रहे हैं? ਸਰ ਸਬਜ਼ ਚਾਰੇਗੇ चारा ही ਜੀ। बंडा बुंडा केड़ा चलदा है कि नहीं? ਬੰਡਾ ਖੁਦ ਹੀ ਬਸ ਤਿਆਰ ਕੀਤਾ ਹੈ। अच्छा, ਹਾਂਜੀ आप ही ਜੀ। घर ही? ਹਾਂਜੀ वो कैसा रिजल्ट आया ਉਹਦਾ? ਬਸ ਬਿਹਤਰੀਨ ਹੈ सही रहा था? ਜੀ ਜੀ। इसलिए कोई दूध वाले जानवर है ना अपने ਦੋ ਨੇ ਸਰ। को? दो ਹਾਂਜੀ, केड़े केड़े ने? ਇੱਕ ਸਾਹਮਣੇ ਆ ਖੜੇ ਨੇ ए आप वाली जे? ਜੀ। ਇਹ ਬੱਚੀ ਖਰੀਦੀ ਸੀ। अच्छा, तो ਇਹਦਾ ਕਿੰਨਵਾਂ ਸੂਆ? ਇਹ ਦੂਸਰਾ ਸੂਆ। ਇਹ ਕਿੰਨਾ ਕਰਦੀ ਪਈ? ਇਹ ਸਾਰਾ ਜੀ ਸੂਈ ਨੂੰ 4 ਕੁ ਦਿਨ ਹੋ ਗਏ ਨੇ, ਦੁੱਧ ਕਰਦੀ ਪਈ 16 ਸਿਰ। ये इसका बच्चा जी 16 शेर माशाल्लाह। ਨਹੀਂ ਇਹ ਮੁੱਲ ਨਹੀਂ ਜੀ। ਇਹ ਕਿੰਨੇ ਦੀ ਆਈ ਸੀ? ਇਹ ਸਾਰਾ ਇਸੀ 3 ਲੱਖ ਦੀ 3 ਲੱਖ ਦੀ। ਤੇ ਨਾਲ ਥੱਲੇ ਕੀ ਸੀ? ਬੱਚੀ ਹੈ ਮੁੱਲ। ਉਹ ਕਿਤੇ? ਹੁਣ ਤਾਂ ਖਤਮ ਹੋਈ, ਮਤਲਬ ਸਵੇਰ ਦਾ ਹਾਂ ਖਤਮ ਹੋ ਹੋ ਗਿਆ ਗਿਆ। ਸੂਆ। ਹਾਂਜੀ ਦੁੱਧ ਸਹੀ ਦਿੰਦੀ ਰਹੀ ਹਾਂਜੀ ਤੇ ਤਸੱਲੀ ਰਹੀ ਆਪਣੀ ਆਦਤ ਤੋਂ? ਹਾਂਜੀ ਮਾਸ਼ਾਅੱਲਾ। ਇਹ 20 ਕਿਲੋ ਦੁੱਧ ਕਰਦੀ ਰਹੀ ਹੈ। माशाल्लाह, वेरी गुड। आटा कैसा जा रहा है अपना तजर्बा, अपना सारा काम निज़ाम? ਜੀ ਠੀਕ ਹੈ। अपना की टारगेट है? ज़्यादा दुध वाले पासे जान का है कि ज़्यादा वाई बीजी? क्योंकि माशाल्लाह ਤੁਹਾਡੇ ਕੋਲ 25-30 ਏਕੜ ਜਗ੍ਹਾ, ਹਾਂਜੀ ਤੇ ਉੱਥੇ ਕੀ ਉਹ ਸੁਣਿਆ ਵੇਚਤਾ ਜਿਹੜਾ ਸੈਲਜ ਬਣਾਉਣਾ ਸੀ, ਹਾਂਜੀ। ਉਹ ਕਿਸ ਤਰ੍ਹਾਂ ਗਿਆ? ਉਹ ਕਿਲਾ 1.5 ਲੱਖ ਦਾ ਵੇਚਿਆ। 1 ਏਕੜ 1.5 ਲੱਖ ਦਾ। ਹਾਂਜੀ। ਤੇ ਇਹਨਾਂ ਨੂੰ ਸੈਲਜ ਨਹੀਂ ਸੀ ਪਾਉਣਾ? नहीं खुदा भाई सैलड भी 2-4 वजह से आज तो हाँ ज़मींदार अच्छा नहीं रहा।
ਠੀਕ ਹੈ। ਹਾਂਜੀ ਸਾਡੀਆਂ ਫਸਲਾਂ ਠੀਕ ਨਹੀਂ ਰਹੀਆਂ ਉਹਦੀ ਵਜ੍ਹਾ ਨਾਲ ਪੈਸੇ ਤੋਂ ਬਜਟ ਲੋਕ ਅਸਲ ਵਿੱਚ ਸੇਲ ਕਰਨਾ ਪੈ ਗਿਆ। ਹਾਂਜੀ ਹੁਣ ਅੱਗੋਂ ਕੀ ਪਲਾਨ ਹੈਗਾ ਇਹਨਾਂ ਨੂੰ ਵਧਾਉਣ ਦਾ ਹੈ ਕਿ ਤੁਸੀਂ ਕਹਿੰਦੇ ਪਏ ਨਾ ਮੈਂ ਦੁੱਧ ਦਾ ਕਰਨਾ ਹੈ ਜਾਂ ਪਤਾ ਨਹੀਂ ਕਿਹਦਾ ਕਰਨਾ ਹੈ? ਨਹੀਂ ਖੁਰਮ ਭਾਈ ਇਹ ਇਸ ਤਰ੍ਹਾਂ ਇਹਨਾਂ ਨੂੰ ਮਤਲਬ ਮੈਂ ਬੱਚੀਆਂ ਲੈਣਾ ਹੂੰ ਉਹਨਾਂ ਨੂੰ ਸੈਕਸ ਸੀਮਨ ਖਵਾ ਕੇ ਹਾਂ। ਇੱਕ ਸੁਬਾ ਪੀ ਕੇ ਹਾਂ। ਮਗਰ ਬੱਚੀਆਂ ਲਾ ਲਈਆਂ ਠੀਕ ਹੈ ਫਿਰ ਮਤਲਬ ਸੇਲ ਕਰ ਦੇਣਾ ਮੈਂ। ਤੇ ਸਹੀ ਹੈ ਹਾਂਜੀ ਉਹ ਤਰੀਕੇ ਉਹਦੇ ਪੈਸੇ ਲੱਭ ਜਾਂਦੇ ਨੇ। ਉਹ ਦੇਖੋ ਨਾ ਉਹ ਬੱਚੀ ਸਾਹਮਣੇ ਖੜੀ ਹੈ ਜੀ ਹੂੰ ਮਤਲਬ 20 ਕੁ ਮਹੀਨਿਆਂ ਦੀ ਹੋ ਗਈ ਸੈਕਸ ਸੀਮਨ। ਠੀਕ ਹੈ। ਹਾਂਜੀ ਔਰ ਇਹ 7 ਮਹੀਨਿਆਂ ਦੀ ਸੂਣ ਵਾਲੀ ਹੈ। 7 ਮਹੀਨੇ ਵਿੱਚ ਸੂਣ ਵਾਲੀ ਹੈ। ਹਾਂਜੀ ਠੀਕ ਹੈ। ਤੇ ਇਹ ਜਿਸਲੇ ਸੂਏਗੀ ਇਹਨੂੰ ਖੋਗੇ ਕਿ ਵੇਚ ਦੋਗੇ? ਇਹਨੂੰ ਵੇਚ ਦਿਆਂਗੇ ਬੱਚੀ ਮਤਲਬ ਇਹ ਵੀ ਸੈਕਸ ਸੀਮਨ ਹੀ ਹੈ। ਹਾਂ ਇਹ ਰੱਖਾਂਗੇ ਮਤਲਬ ਇਹ ਸਰਦੀ ਤੋਂ ਬਾਅਦ ਇਹਨੂੰ ਸੇਲ ਕਰ ਦਿਆਂਗੇ। ਤੇ ਓਵਰਆਲ ਕੀ ਤੁਹਾਨੂੰ ਲੱਗਦਾ ਕਿ ਤੁਸੀਂ ਮਜ਼ੀਦ ਜਾਨਵਰ ਵਧਾਓਗੇ ਕਿ ਨਹੀਂ? ਨਹੀਂ ਇਨਸ਼ਾਅੱਲਾ ਤਾਲਾ ਵਧਾਵਾਂਗੇ ਕਰਾਂਗੇ ਬੱਚਿਆਂ ਦਾ ਕਾਰੋਬਾਰ ਠੀਕ ਹੈ। ਬੱਚੀਆਂ ਦੁੱਧ ਦਾ ਕਰਨਾ ਹੈ ਕਿ ਮੀਟ ਦਾ ਕਰਨਾ? ਬਰੀਡ ਦਾ ਹੀ ਕਰਨਾ। ਨਹੀਂ ਮੀਟ ਦਾ ਗੋਸ਼ਤ ਦਾ ਕਰਨਾ ਹੈ ਕਿ ਦੁੱਧ ਦਾ? ਨਹੀਂ ਬੱਚਿਆਂ ਦਾ ਬੱਚੀਆਂ ਦਾ। ਨਾ ਮੀਟ ਦਾ ਨਾ ਦੁੱਧ ਦਾ ਹੂੰ ਬੱਚਿਆਂ ਦਾ। ਦੁੱਧ ਦਾ ਕਿਉਂ ਨਹੀਂ ਕਰਨਾ? ਦੁੱਧ ਦੇ ਰੇਟ ਨਹੀਂ ਅੱਛੇ ਜੀ ਇੱਥੇ ਕੀ ਚੱਲਦਾ ਪਿਆ? ਇੱਥੇ गालबन दुध ला रहे हैं 100 से 20-25 रुपये किलो। ये कसूर का एरिया जी दीपालपुर का और यहाँ पे दूध का 120 और 125 रुपये रेट है भाई बता रहे हैं। तो ਜਿਹੜਾ ਹੈਗਾ ਵੱਛੀਆਂ ਸੇਲ ਕਰਕੇ ਤੁਹਾਨੂੰ ਜ਼ਿਆਦਾ ਸਮਝ ਆਉਂਦੀ ਗੱਲ। ਆ ਬੱਚੀ ਮੈਂ ਲਈ ਹਾਂ 2 ਮਹੀਨੇ ਹੋ ਗਏ ਨੇ 1,70,000 ਦੀ ਲਈ ਸੀ। ਇਹ ਲਈ ਹਾਂਜੀ ਇਹਨੂੰ ਤਕਰੀਬਨ 1.5 ਮਾਹ ਹੋ ਗਿਆ ਮਹੀਨਾ ਹੋ ਗਿਆ ਗੱਭਣ ਹੋਈ ਹੈ। ਠੀਕ ਹੈ। ਇਸ ਤਰ੍ਹਾਂ ਹੀ ਅੱਗੇ ਆ ਜਾਓ। ਹੂੰ ਆ ਬੱਚੀ ਮੈਂ ਲਈ ਸੀ 70,000 ਦੀ। ਹੂੰ ਇਹਨੂੰ 2 ਮਹੀਨੇ ਹੋ ਗਏ ਨੇ ਗੱਭਣ ਹੋਈ ਨੂੰ। ਹੂੰ ਆ ਬੱਚੀ ਮੈਂ ਲਈ ਸੀ गालबन 80-85,000 ਦੀ। ठीक है। ਗੱਭਣ ਹੋਈ ਨੂੰ 2 ਮਹੀਨੇ ਹੋ ਗਏ ਨੇ। अब 2 महीने हो गए ना ਲਈ ਨੂੰ। ਹਾਂਜੀ ਅੱਜ ਮੈਂ ਤੈਨੂੰ ਹਾਂ ਨਾ ਜਿਹੜੇ ਮੈਂ ਡੰਗਰ ਲਾਇਆ ਸੀ ਹੂੰ ਜਿਨ੍ਹਾਂ ਦੇ ਮਤਲਬ ਵੱਛੀਆਂ ਮੇਰੇ ਕੋਲ ਨੇ ਔਰ ਉਹਨਾਂ ਦੀ ਮੱਝਾਂ ਗਾਈ ਮੈਂ ਵੇਚ ਦਿੱਤੀਆਂ ਨੇ। ਅੱਛਾ ਹਾਂਜੀ ਇਹ ਹਮਦ ਇਹ ਬੜੀ ਮਾਸ਼ਾਅੱਲਾ ਸੋਹਣੀ ਝੋਟੀ ਹੈ। ਇਹ ਮੱਝ ਲਈ ਸੀ ਮੈਂ 7 ਲੱਖ ਦੀ। ਹੂੰ ਤੇ ਉਹਦੀ ਝੋਟੀ ਮਗਰੋਂ ਮੈਂ ਲਾ ਲਈ ਸੀ। ਅੱਛਾ ਅੱਛਾ ਉਹ ਦੂਸਰੇ ਸੂਬੇ ਮੈਂ ਫਿਰ 7 ਲੱਖ ਦੀ ਸੇਲ ਚ ਕੀਤੀ। ਵਾਹ ਜੀ ਵਾਹ ਮਾਸ਼ਾਅੱਲਾ ਬੜੀ ਸੋਹਣੀ ਹੈ। ਹਾਂਜੀ ਸੀ ਮੈਨੂੰ ਕਰੋ ਬਈ। ਅੱਛਾ ਆ ਵੀ ਸੈਕਸੀ ਮਨੇ ਆ ਸੈਕਸੀ ਮਨੇ ਆ ਵੀ ਸੈਕਸੀ ਮਨੇ ਛੋਟੀ ਉਹ ਪਰਲੀ ਬੱਚੀ ਵੀ ਸੈਕਸੀ ਮਨੇ। सही ਹਾਂਜੀ ਤੇ ਮਤਲਬ ਮੇਰੇ ਕੋਲ ਅਸਲ ਹੁਣ ਮੈਂ ਮਜ਼ੇ ਦੀ ਬਾਤ ਇਹ ਆ ਮੈਂ 3 ਸਾਲ ਹੋ ਗਏ ਨੇ ਇਹਨੂੰ ਸਟਾਰਟ ਕੀਤਾ ਹੂੰ ਲੇਕਿਨ ਹੁਣ ਮੇਰੇ ਕੋਲ ਜਿੰਨੇ ਵੀ ਜਾਨਵਰ ਖੜੇ ਨੇ ਇਹ ਸਾਰੇ ਪ੍ਰੋਫਿਟ ਦੇ ਨੇ। ਮਾਸ਼ਾਅੱਲਾ ਵੈਰੀ ਗੁੱਡ। ਹਾਂਜੀ ਮੈਂ ਜਾਨਵਰ ਲੈ ਕੇ ਉਹਨਾਂ ਨੂੰ ਮਤਲਬ ਗਾਈ ਸੇਲ ਕਰਦਾ ਸਾਂ ਔਰ ਪੈਸਾ ਮੈਂ ਇਸ ਤਰ੍ਹਾਂ ਲੈਵਲ ਕੀਤਾ ਉਹਨਾਂ ਸਾਰੇ ਜਾਨਵਰ ਮੈਨੂੰ ਤੇ ਟੋਟਲ ਮੇਰੇ ਕੋਲ 17 ਜਾਨਵਰ ਨੇ ਟੋਟਲ ਮੈਨੂੰ ਪ੍ਰੋਫਿਟ ਨੇ। ਮਾਸ਼ਾਅੱਲਾ ਸਾਰੇ ਪ੍ਰੋਫਿਟ ਵਾਲੇ ਨੇ। ਵੈਰੀ ਗੁੱਡ ਹੋ ਗਿਆ ਫਿਰ ਤੇ ਬਿਹਤਰੀਨ ਹੈ। ਹਾਂਜੀ ਮੈਂ ਖੁਰੋ ਭਾਈ ਮੇਰਾ ਤਰੀਕਾਕਾਰ ਇਹ ਆ ਮੈਂ ਕ੍ਰਾਸ ਬਰੀਡ ਦੇ ਜਾਨਵਰ ਲੈਣਾ ਡਾਕਟਰ ਦੇ ਮਸ਼ਵਰੇ ਨਾਲ। ਹਾਂ ਇਥੋਂ 2-4 ਡਾਕਟਰ ਨੇ ਪਿੰਡਾਂ ਤਮਾਂ ਦੇ ਆਮ ਹਾਂ ਹਾਂ ਇਹ ਕਰੋ ਦੱਸਦੇ ਨੇ ਵੀ ਫਲਾਨੀ ਗਾਂ ਅੱਛੀ ਉਹਨੂੰ ਮੈਂ ਆਹ ਸੀਮਾ ਰੱਖਿਆ। ਹੂੰ ਉਹ ਫਿਰ ਜਦੋਂ ਮੈਂ ਉਸ ਬੱਚਿਆਂ ਤੇ ਨਿਗਾਹ ਰੱਖਣਾ ਉਹਨੂੰ ਕੋਈ 20-40,000 30,000 ਹੂੰ ਵੱਧ ਮੈਂ ਕਰਕੇ ਉਹ ਲੈ ਲੈਣਾ। ਹਾਂ ਹਾਂ ਔਰ ਉਹ ਮਾਸ਼ਾਅੱਲਾ ਮੇਰਾ ਬਹੁਤ ਅੱਛਾ ਤਜਰਬਾ ਲੈ ਕੇ ਮੈਂ ਗਾਂ ਲਈ ਸੀ ਉਹ ਮੈਂ ਲਈ ਸੀ 1,20,000 ਦੀ। ਹੂੰ ਤੋ 12 ਮਹੀਨਿਆਂ ਬਾਅਦ ਮੇਰੇ ਕੋਲ ਸੂਪ ਹੈ ਉਹ 8 ਲੱਖ ਦੀ ਮੈਂ ਸੇਲ ਕੀਤੀ। ਵਾਹ ਮਾਸ਼ਾਅੱਲਾ ਵੈਰੀ ਗੁੱਡ ਹੋ ਗਿਆ। ਹਾਂਜੀ ਇਸ ਤਰ੍ਹਾਂ ਮੇਰੇ ਕੋਲ ਕਾਫੀ ਜੰਗਲ ਨੇ ਜਿਹੜੇ ਮੈਂ ਮਤਲਬ ਉਹਨਾਂ ਨੂੰ ਤਿਆਰ ਕਰਕੇ ਸੇਲ ਕੀਤਾ ਹੈ। ਹੂੰ ਹਾਂਜੀ ਇਹ ਕਿੰਨੇ ਮਹੀਨਿਆਂ ਦੀ ਹੋਣੀ? ਇਹ ਖੁਰਮ ਭਾਈ ਬੜੀ ਅੱਛੀ ਬਰੀਡ ਸੀ। ਹੂੰ ਇਹ ਮੈਂ 3 ਮਹੀਨਿਆਂ ਦੀ ਲੱਖ ਰੁਪਏ ਦੀ ਲੈ ਕੇ ਆਇਆ ਸਰ ਜੀ। ਇਹ ਵੀ ਹਾਂਜੀ ਠੀਕ ਹੈ। ਇਹਦੀ ਮਾਂ ਔਰ ਇਹਦਾ ਮਤਲਬ ਜਿਹੜਾ ਹੈਗਾ ਬੁੱਲ ਹੂੰ ਉਹਨਾਂ ਦੋ ਦੀ ਮੇਰੇ ਕੋਲ ਹਿਸਟਰੀ ਹੈ। ਠੀਕ ਹੈ। ਹਾਂਜੀ ਇਹ ਪੈਟਰੀ ਦੀ ਵੜਾਈ ਬਹੁਤ ਅੱਛੀ ਹੈ ਹੂੰ ਔਰ ਇਹਦੀ ਮਾਂ ਟਾਈਮ ਦਾ 14-15 ਸਿਰ ਦੁੱਧ ਕਰਦੀ ਹੈ। ਵੈਰੀ ਗੁੱਡ ਹਾਂਜੀ ਅੱਛੀ ਹੈ ਵੈਰੀ ਇਹ ਮੇਰਾ ਦੋਸਤ ਸੇਲ ਨਹੀਂ ਸੀ ਕਰਦਾ ਲੇਕਿਨ ਉਹ ਗਿਫਟ ਮਿਲ ਗਿਆ। ਮਾਸ਼ਾਅੱਲਾ ਵੈਰੀ ਗੁੱਡ। ਚਲੋ ਅੱਲਾ ਮੇ ਤੁਹਾਡੇ ਕੰਮ ਹੀ ਆਹ ਬਰਕਤ ਪਾਏ ਸਰ। ਜਰਸੀ ਵੀ ਇਹ ਹੋਇਆ ਜਰਸੀ ਦਾ ਕ੍ਰਾਸ ਹੈ। ਜਰਸੀ ਦਾ ਕਰਾਸ ਹੈ ਜੀ। ਇਹ ਲਈ ਇਹ ਕਿੰਨੇ ਮਹੀਨੇ ਦੀ ਹੋਣੀ? ਇਹ ਵੀ ਖੁਰਮ ਭਾਈ ਤਕਰੀਬਨ ਹੂੰ ਸਹੀ ਹੈ, ਉਸ ਹਿਸਾਬ ਨਾਲ ਗਰੋਥ ਤੇ ਠੀਕ ਮਾਸ਼ਾਅੱਲਾ। ਇਹ ਖੁਰਮ ਭਾਈ ਮੇਰੇ ਕੋਲ ਘਰ ਦਾ ਜਾਨਵਰ ਕੋਈ ਨਹੀਂ ਹੈਗਾ। ਹੂੰ 3 ਸਾਲ ਤੋਂ ਪਹਿਲੇ ਮੈਂ ਬੱਚੀਆਂ ਲਈਆਂ ਸੀ ਹਾਂ ਉਹਨਾਂ ਨੂੰ ਮੈਂ ਫਿਰ ਕੁਸ਼ਨ ਸੇਲ ਕਰ ਦਿੱਤਾ। ਸਹੀ ਸਹੀ ਇੱਕ ਅੱਧੀ ਮੱਝ ਸੀ ਔਰ ਮਾਸ਼ਾਅੱਲਾ ਸਾਰੇ ਮਤਲਬ ਜਾਨਵਰ ਮੈਨੂੰ ਫ੍ਰੀ ਆਫ ਕਾਸਟ ਨੇ। ਮਾਸ਼ਾਅੱਲਾ। ਤੇ ਇਹ ਨੈਕਸਟ ਗਰਮੀਆਂ 'ਚ ਕੀ ਪਲਾਨ ਹੈਗਾ? ਸ਼ੈੱਡ ਇਹਨੂੰ ਹੀ ਵੱਡਾ ਕਰਨਾ ਥੋੜ੍ਹਾ ਹੈ? ਬਹੁਤ ਚੇਂਜ ਕਰਾਂਗੇ। ਚੇਂਜ ਕਰੋਗੇ ਥੋੜਾ ਬਹੁਤ? ਹਾਂ ਤੇ ਪੱਖਾ ਪੁੱਖਾ ਲਾਣਾ ਜਾਂ ਸ਼ਾਵਰ ਲਾ ਲੈਣਾ ਬਿਲਕੁਲ ਫਿਰ ਜ਼ਿਆਦਾ ਅੱਛੀ ਗਰੋਥ ਆ ਜਾਏਗੀ।
ਤੇ ਆਪਣੇ ਕੋਲ ਬੰਦੇ ਕਿੰਨੇ ਨੇ ਕੰਮ ਕਰਨ ਲਈ ਆਮਰ ਭਾਈ? ਇੱਕ ਹੀ ਗੁਰਮ ਭਾਈ ਇੱਕ ਹੀ ਬੰਦਾ ਇਹਨਾਂ ਡੰਗਰਾਂ 'ਚ ਕਾਫੀ ਸੈਲਜ ਮੈਂ ਬਣਾਇਆ ਸੀ, ਮੇਰੇ ਕੋਲ ਮੈਂ ਸੈਲਜ ਤੇ ਚਾਰਿਆ ਸਾਂ, ਨਾ ਲੇਕਿਨ ਇਸ ਦਫਾ ਸੈਲਜ ਮੇਰੇ ਕੋਲ ਨਹੀਂ ਬਣਿਆ, ਮੇਰੇ ਕੋਲ ਜਾਨਵਰ ਜ਼ਿਆਦਾ ਹੋ ਗਿਆ ਸੀ। ਸਹੀ ਹੈ, ਹੁਣ ਮੈਂ ਨਾ ਤਕਰੀਬਨ 7 ਜਾਨਵਰ ਸੇਲ ਕੀਤੇ ਨੇ। ਠੀਕ ਹੈ, ਹਾਂਜੀ ਸਹੀ ਹੈ। ਉਸ ਆ ਪਹਿਲੇ ਤਾਂ ਜ਼ਿਆਦਾ ਸਨ, ਪਹਿਲੇ ਜ਼ਿਆਦਾ ਸਨ ਦੇਖੋ। ਸੇਲ ਕਰਕੇ ਤੇ ਹੁਣ ਮੈਂ ਤੇ ਡੇਰੀ ਫਾਰਮਿੰਗ ਕੈਸਾ ਕੰਮ ਹੈ ਆਮਰ ਭਾਈ ਤੁਹਾਡੇ ਦੇ ਖਿਆਲ ਵਿੱਚ? ਲੋਕਾਂ ਨੂੰ ਮਸ਼ਵਰਾ ਦਿਓ ਜਰਾ, ਆਪਣਾ ਉਹਨਾਂ ਨੂੰ ਦੱਸੋ ਆਪਣਾ ਓਪੀਨੀਅਨ, ਆਪਣਾ ਤਜਰਬਾ। ਦੁੱਧ ਦਾ ਕਰਨਾ ਚਾਹੀਦਾ ਹੈ, ਮੀਟ ਦਾ ਕਰਨਾ ਚਾਹੀਦਾ ਹੈ, ਕਿਹੜਾ ਕਰਨਾ ਚਾਹੀਦਾ? ਦੁੱਧ ਦਾ ਵੀ ਅੱਛਾ ਹੈ, ਮੀਟ ਦਾ ਵੀ ਅੱਛਾ ਹੈ, ਲੇਕਿਨ ਉਹਦੇ 'ਚ ਤਜਰਬਾ ਹੋਣਾ ਚਾਹੀਦਾ। ਤਜਰਬਾ ਹੋਣਾ ਚਾਹੀਦਾ, ਐਵੇਂ ਮੂੰਹ ਚੁੱਕ ਕੇ ਨਹੀਂ ਕੰਮ ਕਰਨਾ। ਹਾਂਜੀ, ਤਜਰਬਾ ਔਰ ਇਨਵੈਸਟਮੈਂਟ ਅੱਛੀ ਹੋਣੀ ਚਾਹੀਦੀ। ਅੱਛੀ ਹਾਸੀ ਹੋਣੀ ਚਾਹੀਦੀ। ਹਾਂਜੀ, ਲੇਕਿਨ ਜਿਸ ਤਰ੍ਹਾਂ ਮੈਂ ਕੀਤਾ, ਮੈਂ ਤਾਂ ਬਿਲਕੁਲ ਲੋ ਇਨਵੈਸਟਮੈਂਟ ਸ਼ੁਰੂ ਕੀਤਾ, ਬਿਲਕੁਲ ਮਤਲਬ ਜੋ ਪਿੰਡਾਂ ਤਵਾ ਜਿਵੇਂ ਲੋਕ ਕਰ ਸਕਦੇ ਨੇ। ਹਾਂਜੀ ਹਾਂਜੀ ਮੇਰੇ ਕੋਲ ਵੀ ਬਜਟ ਹਾਂਜੀ ਹਾਂਜੀ ਔਰ ਮੈਨੂੰ ਸ਼ੌਕ ਸੀ ਪਿੰਡਾਂ ਤਵਾ ਦੇ ਬੰਦੇ ਆ, ਹਾਂ ਲੇਕਿਨ ਥੋੜੇ ਹਟ ਕੇ ਕੀਤਾ। ਸ਼ੈੱਡ ਵੀ ਇਸ ਟਾਈਪ ਦਾ ਮੈਂ ਹੀ ਪਿੰਡ ਪਹਿਲੀ ਮਰਤਬਾ ਬਣਾਇਆ। ਹਾਂ ਹਾਂ ਹਾਂ, ਇਹ ਸਾਈਡ ਦਾ ਤੇ ਇਹੋ ਜਿਹਾ ਸ਼ੈਡ ਨਹੀਂ ਆਪਣੇ ਪਿੰਡ 'ਚ। ਹਾਂਜੀ, ਉਹ ਖੁਰਮ ਬੜੀ ਇਨਸ਼ਾਅੱਲਾ ਤਾਲਾ ਕਰ ਰਹੇ ਆ, ਲੇਕਿਨ ਮੇਰੇ ਕੋਲ ਮੈਂ ਪੈਸਾ ਬੈਲੈਂਸ ਕਰਨਾ ਸੀ, ਜਿਹਦੀ ਵਜ੍ਹਾ ਤੋਂ ਕੋਈ ਜਾਨਵਰ ਵੇਚੇ ਨੇ। ਸਹੀ ਸਹੀ, ਉਹਦਾ ਇਨਸ਼ਾਅੱਲਾ ਤਾਲਾ ਥੋੜਾ ਸ਼ੈੱਡ ਵਧਾ ਕੇ ਅੱਛੀਆਂ ਮਜ਼ੀਦ ਰੱਖਾਂਗੇ। ਠੀਕ ਹੈ ਅਮਰ ਵੇਲਾ ਮੀਆਂ, ਤੁਹਾਡੇ ਕੰਮ ਵਿੱਚ ਬਰਕਤ ਦੇਵੇ ਤੇ ਇਨਸ਼ਾਅੱਲਾ ਮਜ਼ੀਦ ਇਹਦੇ ਵਿੱਚ ਨਾ ਅਸੀਂ ਅਪਲੋਡ ਕਰਦੇ ਰਵਾਂਗੇ, ਅਪਡੇਟ ਕਰਦੇ ਰਵਾਂਗੇ ਲੋਕਾਂ ਨੂੰ, ਕਿਉਂਕਿ ਮੈਂ ਚਾਹ ਰਿਹਾ ਸੀ ਕਿ ਤੁਹਾਡੀ ਨਾ ਜ਼ਮੀਨ ਦੀ ਵੀ ਬਾਈ ਵਿਜੀ ਦਿਖਾਈਏ ਲੋਕਾਂ ਨੂੰ। ਨੈਕਸਟ ਹਫਤੇ ਦਾਨੇ ਇਨਸ਼ਾਅੱਲਾ। ਤੇ ਅਮਰ ਭਾਈ ਹੁਣ ਕੀ ਲਾਣਾ ਉੱਥੇ? ਹੁਣ ਆਲੂ ਕਾਸ਼ ਕਰਾਂਗੇ। ਆਲੂ ਕਾਸ਼ ਕਰਦੇ ਹੋ ਸਾਰੇ 5 ਏਕੜਾਂ ਦੇ? ਹਾਂਜੀ। ਤੇ ਅੱਛਾ ਹੁਣ ਸੈਲ ਤੇ ਚਲਾ। ਅਸਲ ਨਾ ਜਿਸ ਇਨਸਾਨ ਦੀ 20 ਤੋਂ 25 ਏਕੜ ਜ਼ਿਮੀਦਾਰ ਹੈ ਨਾ, ਉਹਦੇ ਵਾਸਤੇ ਮੈਂ ਸਮਝਣਾ ਜਾਨਵਰ ਰੱਖਣੇ ਬਹੁਤ ਹੀ ਜ਼ਰੂਰੀ ਨੇ। ਹਾਂ ਹਾਂਜੀ, ਇਹਨਾਂ ਦੀ ਅਗਰ ਮਿਊਚੁਅਲ ਫਾਰਮਿੰਗ ਅਸੀਂ ਕਰ ਰਹੇ ਹਾਂ ਨਾ, ਉਹ ਸਾਨੂੰ ਬਹੁਤ ਜ਼ਿਆਦਾ ਮਤਲਬ ਸੂਟੇਬਲ ਹੈ। ਸਹੀ ਹੈ। ਬਾਅਦ ਉਹ ਫਸਲ ਦੇ ਰੇਟ ਡਿੱਗ ਪੈਂਦੇ ਨੇ, ਜਾਨਵਰ ਤੁਸੀਂ ਸੇਲ ਕਰ ਲੈਂਦੇ ਜੀ। ਬਾਅਦ ਫਸਲ ਅੱਛੀ ਹੁੰਦੀ, ਤੁਸੀਂ ਜਾਨਵਰ ਲੈ ਆਓ। ਹਾਂਜੀ। ਦੂਸਰੀ ਇਹ ਗੱਲ ਹੈ, ਅਗਰ ਨਹਿਰ ਦੇ ਨਾਲ ਸਾਡਾ ਰਕਬਾ ਹੈ, ਉਹ ਜ਼ਮੀਨ 'ਚ ਨਮੀ ਬਹੁਤ ਜ਼ਿਆਦਾ ਰਹਿੰਦੀ ਹੈ, ਸਾਨੂੰ ਆਲੂ ਬਹੁਤ ਜ਼ਿਆਦਾ ਮਤਲਬ ਉਸ ਤਰ੍ਹਾਂ ਨਹੀਂ ਨਿਕਲਦੇ ਸਹੀ ਹੈ, ਜੋ ਪੈਦਾਵਾਰ ਨਿਕਲਣੀ ਚਾਹੀਦੀ ਹੈ। ਠੀਕ ਹੈ। ਅਸੀਂ ਮਕਈ ਕਾਸ਼ਤ ਕਰਨੇ ਆ, ਉਹ ਸੈਲਜ ਬਣਾ ਲਈਦਾ। ਸਹੀ ਹੈ। ਉਸ ਤੋਂ ਬਾਅਦ ਅਸੀਂ ਆਲੂ ਉਹਦੀ ਕਾਸ਼ਤ ਕਰਨੇ ਆ। ਮਕਈ ਵਾਲੀ ਜ਼ਮੀਨ 'ਚ ਆਲੂ ਬਹੁਤ ਜ਼ਿਆਦਾ ਪੈਂਦੇ ਨੇ, ਠੀਕ ਔਰ ਹੈ। ਸਾਡੇ ਵਾਈ ਦੇ ਐਕਸਪੈਂਸ ਮਤਲਬ ਉਹ ਆ ਦੇ ਠੀਕ ਹੈ, ਉਹ ਘਟ ਜਾਂਦੇ ਨੇ, ਫਿਰ ਸਾਨੂੰ ਮਤਲਬ ਸਾਰੇ ਪੈਸੇ ਦੀ ਬਚਤ ਨਿਕਲ ਆਉਂਦੀ। सही सही सही। चलो इंशाल्लाह। लो जी, आते हैं अगली वीडियो में। ओके जी, अल्लाह हाफिज़, थैंक यू।